कहो
संत सुनो कहो कबीर विचार के, संत सुनो मनमान, संत सुनो जय अनुभव तय भव नहीं, संत सुनो जय अनुभव ते भव नहीं, जय भव ते हर ना है, संत सुनो निर्भव जप निर्भव जप सगल भव मिटे, संत सुनो कहो कबीर विचार के, निर्भव जप सगल भव मिटे, तुम गावो फैसला कीता, जो मैं समझया वो मैं तुहाडे नाल सांझा करना चाहना। बड़े ध्यान नाल सुनो, बाबा कबीर जी ने एक लाइन विच एक पवित्र अते अटल सिद्धांत सिख दी झोली पा दिता है। जे असी दृढ़ कर लईए, जीवन दियां सारियां मुश्किलां ही हल हो जाण। ਉਹ ਹੈ ਅੱਜ ਦੀ ਵਿਚਾਰ ਵਿੱਚ ਪਹਿਲੀ ਬਾਬਾ ਕਬੀਰ ਜੀ ਦੀ ਇੱਕ ਲਾਈਨ। ਉਹ ਲਾਈਨ ਕੀ ਹੈ? ਜੈ ਅਨੁਭਵ ਤੈ ਭਉ ਨਹੀਂ। ਬਾਬਾ ਕਬੀਰ ਜੀ ਦਾ ਅੱਜ ਵਾਲਾ ਸਲੋਕ, ਜੈ ਅਨੁਭਵ ਤੈ ਭਉ ਨਹੀਂ, ਜੈ ਭਉ ਤੈ ਹਰਨਾ ਹੈ। ਜਿੱਥੇ ਅਨੁਭਵ ਭਾਵ
निरभो रहिंदा होवे उत्थे भो नहीं रह सकदा। जै अनभव तै भो नहीं, उत्थे भय नहीं रह सकदा। ते कहन लगे जिथे भय होवे, जिस हिरदे विच अजे डर ते भय बनिया होवे, कहन लगे समझ लो उत्थे अजे निरभो नहीं वसिया। दो चीजा इकट्ठिया नहीं रह सकदियां, निरभो ते भो दोनों चीजा इकट्ठिया नहीं रह सकदियां। कबीर जी का एक होर शब्द है, कहन लगे कौन सो घर जो निरभो कही है, वो घर केड़ा है जिस घर नूं निरभो आखा जिथे भय ना होवे। कमन सो घर जो निरभो कही है, कहन लगे भो भज जाए अभय हो रही है। जिस घर विच मेरे वसन नाल मैनू ये दसे कि इत्थे मैनू हुण कोई डर नहीं रहा, सारे भो भज गए ने, चले गए ने, मैं निरभो होके रह सका, मैनू उस घर की लोड़ है, दिखा। हुण देखना यह है कि वह अनुभव कौन है, क्योंकि सारी प्रकृति तो भो विच है। इसका जवाब भी बाणी विच आपां रोज पढ़ने, सगलियां भो लिखिया सिर लेख, नानक निरभो निरंकार सच एक। ओहो इको एक निरंकार ही निरभो है, सगल समगरी डरे व्यापी बिन डर, करने हारा सृष्टि नू बनान वाला करता वो निरभो है। ते कहन लगे जा फिर कौन है, कौ नानक भगतन का संगी भगत सोहे दरबारा। जा भगत जन उस निरभो नाल रिश्ता संबंध रखन वाले ओ निरभो ने कारण, क्योंकि साढ़े ते भगतां विच फर्क की है, वो भी निरभो क्यों, क्योंकि असी सारे शरीर दे तल ते जीउंदे हाँ, साडा सब आडंबर तन लई है। असी देखने हाँ कि तन दे नूं किवें सजाया जा सकता है, वो कपड़े पहनिए, फिर सोचने हाँ तन नूं किवें बलवान किया जा सकता है, असी वो जिहा खाना वो जिहा भोजन छकीए, पर भगत जन तन दे तल ते नहीं जीउंदा। वो कहिंदा मन नूं किवें सजा के रखना है, मन नूं किवें बलवान करना है शब्द दे भोजन नाल, तां कि मन बलवान हो जाए। एक ख्याल करियो, मन ही तां दुख ते सुख जरा मरा जिन्ना है, सारा दुख दा एहसास तां मन ही करदा है, तन ते करदा नहीं। तन विच जदों कोई तकलीफ आउंदी है, जदों मन तक वह पहुँचती है, मन एहसास करता है, तो उस दुख सुख नाल वो हसदा भी है, रोंदा भी है। इसलिए मन जिंदा बलवान हो जाए गुरु शब्द नाल, वह दुख सुख का एहसास भुल जाता है। गुरु तेग बहादुर पातशाह जी ने इसलिए बाणी विच एक गल आख दिती, कहन लगे जो नर दुख मैं दुख नहीं माने, दुख आवे पर दुख मन मन्ने ना, मन इन्ना बलवान हो जाए। हुण भाई मनी सिंह जी का आपां इतिहास पढ़ने, आखिर तन दे टुकड़े उंगलां दे वक्ख वक्ख बंद बंद कटे जा रहे, पर रोए नहीं, सी नहीं कीती, दुख का एहसास नहीं होया। गुरु तत्तियां लोहां ते बैठे ने ते आख रहे ने मेरा इत्थे मैनू तपत मैं ठंड वरताई, अणद भया दुख नाठे भाई। यह है बलवान मन की निशानी। सतगुरु ने बाणी विच भी बाबा कबीर जी ने भी आख दिता, कह लगे कबीर जी ने मन ना डिगे तन काहे को डराए, जे मन बलवान होवे ते ओ तन नूं भी बलवानता महसूस करांदा है। इसलिए एक ख्याल करियो, जिहड़ा भगत जाना है वह तन दे नहीं मन दे तल ते जीवदा, मन नूं बलवान करदा है शब्द। मैनू अजे तक अपनी हड बीती भी एक याद आई, मैं सांझी कर लवां, धन्नवाद रहा कदी बहुत पहले। उत्थे एक वीर बड़े नज़दीकी सन, सरदार गोबिंद सिंह, और रात नूं
ਮਾਈਕ ਹੀ ਆਪਣੀ ਬਿਜ਼ਨਸ ਵਿੱਚ ਉਗਰਾਹੀ ਕਰਕੇ ਬਹੁਤ ਸਾਰੀ ਦੌਲਤ ਪੈਸਾ ਲੈ ਕੇ ਸਾਈਕਲ ਹੀ ਉਹਨਾਂ ਦਿਨਾਂ ਅੰਦਰ ਹੁੰਦੇ ਸਨ, ਸਾਈਕਲ ਤੇ ਆ ਰਹੇ ਸਨ, ਕਿਸੇ ਨੂੰ ਪਤਾ ਸੀ ਉਹਨਾਂ ਨੇ ਹਮਲਾ ਕੀਤਾ, ਉਹਨਾਂ ਕੋਲੋਂ ਉਹ ਝੋਲਾ ਉਹ ਬੈਗ ਪੈਸਿਆਂ ਵਾਲਾ ਵੀ ਖੋਹ ਲਿਆ ਤੇ ਉਹਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ, ਬੜਾ ਵੱਡਾ ਪਾੜ ਪੈ ਗਿਆ। ਉਹ ਲੁਟੇਰੇ ਤਾਂ ਚਲੇ ਗਏ ਪਰ ਉਸ ਦਰਦ ਨਾਲ ਉਹਨਾਂ ਮਹਿਸੂਸ ਕੀਤਾ ਕਿ ਹੁਣ ਡਾਕਟਰ ਕੋਲ ਰਾਤ ਦਾ ਟਾਈਮ ਹੋ ਗਿਆ ਸੀ, ਡਾਕਟਰ ਕੋਲ ਜਾ ਕੇ ਉੱਥੇ ਇੱਕ ਬੈਨਰਜੀ ਡਾਕਟਰ ਬੜੇ ਮਸ਼ਹੂਰ ਜਿਹੜੇ ਸੀ, ਖਾਸ ਕਰਕੇ ਪੰਜਾਬੀਆਂ ਨਾਲ ਬੜਾ ਸੰਬੰਧ ਰੱਖਦੇ ਸਨ, ਉਹਨਾਂ ਦਾ ਘਰ ਨੇੜੇ ਸੀ, ਉਹ ਉੱਥੇ ਚਲਾ ਗਿਆ ਵੀ ਚਲੋ ਉਹ ਮੇਰੀ ਪੱਟੀ ਕਰ ਦੇਣਗੇ ਜਾਂ ਟਾਂਕੇ ਲਾ ਦੇਣਗੇ। ਉੱਥੇ ਪਹੁੰਚ ਗਿਆ, ਨਜ਼ਦੀਕੀ ਸੀ, ਜਾਣਦੇ ਸਨ। ਡਾਕਟਰ ਨੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਬੜਾ ਵੱਡਾ ਪੜ ਪੈ ਗਿਆ, ਬਹੁਤ ਸਾਰੇ ਟਾਂਕੇ ਲੱਗਣੇ ਨੇ। ਕਹਿਣ ਲੱਗੇ, ਗੋਬਿੰਦ ਸਿੰਘ ਤੂੰ ਆ ਗਿਆ ਹੈ, ਹੁਣ ਰਾਤ ਦਾ ਟਾਈਮ ਹੈ, ਮੇਰੇ ਕੋਲ ਘਰ ਵਿੱਚ ਤੋਪਿਆਂ ਦਾ ਟਾਂਕੇ ਲਾਉਣ ਦਾ ਇੰਤਜ਼ਾਮ ਤਾਂ ਹੈ ਪਰ ਇਹ ਬੜਾ ਦਰਦ ਦਾ ਕੰਮ ਹੈ, ਦੁੱਖ ਦਾ ਕੰਮ ਹੈ, ਟਾਂਕੇ ਲਗਾਉਣ ਤੋਂ ਪਹਿਲਾਂ ਮੈਂ ਤੇਰੇ ਸਰੀਰ ਨੂੰ ਸੁੰਨ ਕਰ ਲੈਂਦਾ ਉਸ ਹਿੱਸੇ ਨੂੰ, ਮੇਰੇ ਕੋਲ ਉਹ ਇੰਜੈਕਸ਼ਨ ਘਰ ਵਿੱਚ ਨਹੀਂ, ਇਸ ਲਈ ਚੰਗੀ ਗੱਲ ਹੈ ਮੇਰੇ ਕੋਲ ਘਰ ਵਿੱਚ ਸ਼ਰਾਬ ਪਈ ਹੈ, ਜੇ ਤੂੰ ਆ ਥੋੜ੍ਹੀ ਜਿਹੀ ਸ਼ਰਾਬ ਪੀ ਲੈ ਕਿ ਤੇਰਾ ਮਨ ਮਜ਼ਬੂਤ ਹੋ ਜਾਏਗਾ ਤੇ ਮੈਂ ਟਾਂਕੇ ਘਰ ਵਿੱਚ ਹੀਲ ਲਾ ਦੇਣਾ। ਇਹ ਮੇਰੀ ਹੱਡ ਬੀਤੀ ਬੜੀ ਨਜ਼ਦੀਕੋਂ ਹੋ ਕੇ ਦੇਖੀ ਹੋਈ ਗੱਲ। ਗੋਬਿੰਦ ਸਿੰਘ ਕਹਿਣ ਲੱਗਾ, ਡਾਕਟਰ ਸਾਹਿਬ ਮੈਨੂੰ ਸ਼ਰਾਬ ਪੀਣ ਦੀ ਲੋੜ ਨਹੀਂ, ਸ਼ਰਾਬ ਨੇ ਮੇਰਾ ਮਨ ਬਲਵਾਨ ਨਹੀਂ ਕਰਨਾ, ਗੁਰੂ ਸ਼ਬਦ ਨੇ ਮੇਰਾ ਮਨ ਬਲਵਾਨ ਕੀਤਾ ਹੋਇਆ, ਤੁਸੀਂ ਤਕੜੇ ਹੋ ਕੇ ਟਾਂਕੇ ਲਾਓ। ਇਸ ਤਰ੍ਹਾਂ ਬੈਠ ਗਿਆ ਤੇ ਉਸ ਬੈਨਰ ਡਾਕਟਰ ਨੇ ਆਪਣੀ ਜ਼ਬਾਨੋਂ ਦੱਸਿਆ, ਪਹਿਲੇ ਹੀ ਆਪਣੇ ਮਿੱਤਰਾਂ ਵਿੱਚ ਦੱਸਦਾ ਹੁੰਦਾ ਸੀ, ਮੈਂ ਹੈਰਾਨ ਹੋਇਆ ਕਿ ਅੱਧਾ ਘੰਟਾ ਲੱਗ ਗਿਆ ਟਾਂਕੇ ਲਾਉਂਦਿਆਂ ਪਰ ਉਹ ਗੋਬਿੰਦ ਸਿੰਘ ਆਪਣੇ ਥਾਂ ਤੋਂ ਹਿੱਲਿਆ ਨਹੀਂ, ਉਹਨੇ ਸੀ ਨਹੀਂ ਕੀਤੀ। ਤੋ ਇਹ ਇੱਕ ਮਨ ਦੀ ਅਵਸਥਾ ਦਾ ਬਲਵਾਨ ਹੋਣਾ ਜਿਹੜਾ ਅੱਖੀ ਦੇਖਿਆ ਹੰਡਾਇਆ। ਸਰਦਾਰ ਗੋਬਿੰਦ ਸਿੰਘ ਨਾਮ ਸੀ ਤੇ ਰੋਜ਼ਾਨਾ ਦੇ ਸਤਸੰਗ ਵੀ ਸਨ, ਗੁਰਦੁਆਰੇ ਵੀ ਆਉਂਦੇ ਸਨ। ਤੋ ਮੇਰੇ ਕਹਿਣ ਦਾ ਮਤਲਬ, ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਤਨ ਮੈਂ ਮਨੂਆ ਮਨ ਮੈਂ ਸੱਚਾ, ਮਨ ਵਿੱਚ ਉਹ ਨਿਰਭਉ ਜੇ ਰਹਿ ਜਾਏ, ਜੇ ਆ ਕੇ ਟਿਕ ਜਾਏ ਤਾਂ ਫਿਰ ਵਿਸ਼ਵਾਸ ਕਰਿਓ ਉੱਥੇ ਭੈ ਡਰ ਸੋਗ ਰੋਗ ਦੁੱਖ ਨਹੀਂ ਆ ਸਕਦੇ। ਸਤਿਗੁਰੂ ਨੇ ਬਾਣੀ ਵਿੱਚ ਆਪਣੀ ਰਸਾਂ ਤੋਂ ਆਖਿਆ, ਆਪਾਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਨੇ ਚੌਗਿਰਦ ਹਮਾਰੇ ਰਾਮਕਾਰ, ਮੇਰੇ ਤਾਂ ਚੌਗਿਰਦੇ ਪ੍ਰਭੂ ਦੀ ਅਨੁਭਵ ਦੀ ਨਿਰਭਉ ਦੀ ਲਕੀਰ ਫਿਰੀ ਹੋਈ ਹੈ, ਉੱਥੇ ਭੈ ਤਾਂ ਅੰਦਰ ਪ੍ਰਵੇਸ਼ ਹੀ ਨਹੀਂ ਕਰ ਸਕਦਾ। ਆਪਣੀ ਰਸਨਾ ਤੋਂ ਗੁਰੂ ਕਹਿੰਦੇ ਨੇ ਚੌਗਿਰਦ ਹਮਾਰੇ ਰਾਮਕਾਰ, ਦੁੱਖ ਲੱਗੇ ਨਾ ਭਾਈ ਸਤਿਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ। ਪਰ ਇਸ ਤਰ੍ਹਾਂ ਦਾ ਬਲਵਾਨ ਮਨ ਗੁਰੂ ਸ਼ਬਦ ਨਾਲ ਹੀ ਬਣਦਾ ਹੈ। ਸਤਿਗੁਰੂ ਕਹਿੰਦੇ ਨੇ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵਲਾਈ, ਰੱਖ ਲਈਏ ਤਿਨ ਰੱਖਣ ਹਾਰ ਸਭ ਵਿਆਧ ਮਿਟਾਏ। ਵਿਆਧਾਂ ਤੋਂ ਹੀ ਮਨੁੱਖ ਡਰ ਰਿਹਾ, ਉਹ ਹੀ ਮਨ ਨੂੰ ਕਮਜ਼ੋਰ ਕਰਦੀਆਂ ਨੇ ਤੇ ਗੁਰੂ ਕਹਿੰਦੇ ਨੇ ਰੱਖ ਲਈਏ ਤਿਨ ਰੱਖਣ ਹਾਰ ਸਭ ਵਿਆਧ ਮਿਟਾਈ, ਇਹ ਡਰ ਖਤਮ ਹੋ ਜਾਂਦਾ। ਸਤਿਗੁਰੂ ਨੇ ਆਖਿਆ ਰੋਗ ਸੋਗ ਦੁੱਖ ਜਰਾ ਮਰਾ ਹਰ ਜਣੇ ਨਹੀਂ ਨਿਕਟਾ, ਨਹੀਂ ਭਗਤ ਜਣ ਦੇ ਨੇੜੇ ਵੀ ਨਹੀਂ ਆਉਂਦਾ। ਉੱਪਰ ਲਫ਼ਜ਼ ਆਏ ਸਨ ਕਿ ਭਗਤ ਦੀ ਅਵਸਥਾ ਐਸੀ ਹੋ ਜਾਂਦੀ ਹੈ, ਕਹੋ ਨਾਨਕ ਭਗਤਨ ਕਾ ਸੰਗੀ ਭਗਤ ਸੋਏ ਦਰਬਾਰਾ। ਕਹਿਣ ਲੱਗੇ ਰੋਗ ਸੋਗ ਦੁੱਖ ਜਰਾ ਮਰਾ ਹਰ ਜਣੇ ਨਹੀਂ ਨਿਕਟਾਨੀ, ਕਿਉਂ? ਕਿਉਂਕਿ ਨਿਰਭਉ ਹੋਏ ਰਹੇ ਲਿਵ ਏਕੈ ਨਾਨਕ ਹਰ ਮਨ ਮਨ ਮੀ ਮਾਨੀ। ਇਹੋ ਗੱਲ ਬਾਬਾ ਕਬੀਰ ਜੀ ਨੇ ਅੱਜ ਦੇ ਸਲੋਕ ਵਿੱਚ ਕਹੀ ਤੇ ਕਹਿਣ ਲੱਗੇ ਹੇ ਸੰਤ ਜਨੋ ਰੱਬ ਦੇ ਪਿਆਰਿਓ, ਮੇਰੇ ਵਿਚਾਰਾਂ ਦਾ ਫੈਸਲਾ, ਮੈਨੂੰ ਵਿਸ਼ਵਾਸ ਹੈ ਕਿ ਜਿੱਥੇ ਅਨਭਉ ਰਹੇਗਾ, ਜਿਸ ਹਿਰਦੇ ਵਿੱਚ ਨਿਰਭਉ ਦੀ ਦਾ ਸਿਮਰਨ ਹੋਏਗਾ, ਯਾਦ ਹੋਏਗੀ, ਜਿੱਥੇ ਅਨਭਉ ਰਹੇਗਾ ਉੱਥੇ ਭੈ ਨਹੀਂ ਆ ਸਕਦਾ। ਤੇ ਜੇ ਅਜੇ ਤੱਕ ਵੀ ਭੈ ਅੰਦਰ ਹੋਵੇ, ਮਨ ਇੰਨਾ ਕਮਜ਼ੋਰ ਹੋਵੇ ਤਾਂ ਸਮਝ ਲਓ ਉੱਥੇ ਹਜੇ ਨਿਰਭਉ ਆਇਆ ਹੀ ਨਹੀਂ। ਇਹ ਗੱਲ ਬਾਬਾ ਕਬੀਰ ਜੀ ਨੇ ਇਹਨਾਂ ਦੋ ਲਾਈਨਾਂ ਵਿੱਚ ਫੈਸਲਾ ਸੁਣਾਇਆ ਤੇ ਕਹਿਣ ਲੱਗੀ ਸੰਤ
सुनो मनवा सुनते सुनो मनवा कहो कभी रचना तो अज दे सलोक विच दिवा रहे हैं ताकि जे तेरे अंदर निरभउ आ जाए तो विश्वास कर उस शब्द की बलवंता नाल मन इन्ना बलवान हो जाएगा। संसार तो है ही दुखों का घर। अपनी रचना तो गुरु ने बाणी विच आख्या मैं जानिया दुख मुझ को दुख सबाया जग उच्चे चढ़ के देखिया ਤਾਂ ਘਰ ਘਰ ਇਹ ਅੱਗ। ਸੰਸਾਰ ਦੁੱਖਾਂ ਦਾ ਘਰ ਹੈ। ਇੱਥੇ ਤਾਂ ਜਿਵੇਂ ਕਿਸੇ ਸ਼ਾਇਰ ਨੇ ਵੀ ਆਖਿਆ ਕਹਿਣ ਲੱਗਾ ਸੀਖੇ ਕਬਾਬ ਹੈ ਹਮ ਕਰਤੇ ਹਰ ਸੂ ਬਦਲਤੇ ਹੈ ਜਬ ਜਲ ਜਾਤਾ ਹੈ ਪਹਿਲੂ ਤੋ ਜੋ ਪਹਿਲੂ ਬਦਲਤੇ ਹੈ। ਦੁਨੀਆਂ ਦਾ ਹਰ ਮਨੁੱਖ ਦੁੱਖਾਂ ਵਿੱਚ ਘਿਰਿਆ ਹੋਇਆ ਹੈ। ਇਸ ਲਈ ਮਨ ਨੂੰ ਬਲਵਾਨ ਕਰਨ ਦੀ ਜ਼ਰੂਰਤ ਹੈ ਅਤੇ ਬਾਬਾ ਕਬੀਰ ਜੀ ਨੇ ਇਹੋ ਗੱਲ ਸਮਝਾਈ ਹੈ। ਕਹਿਣ ਲੱਗੇ ਜੇ ਤੂੰ ਸ਼ਬਦ ਦੇ ਭੋਜਨ ਨਾਲ ਮਨ ਬਲਵਾਨ ਕਰ ਲੈ ਤਾਂ ਤੇਰੇ ਸਾਰੇ ਦੁੱਖ ਸੁੱਖ ਮਿਟ ਸਕਦੇ ਨੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।